ਸਾਡੇ ਕੋਲੋਂ ਸੈਮ ਜੋ ਲੰਘਦੇ ਸੀ। ਹੈਲੋ, ਆਪ ਸਭ ਦਾ ਸਵਾਗਤ ਹੈ ਸਾਡੇ YouTube ਚੈਨਲ ਕੰਗ ਸਟੇਟਸ ਤੇ। ਅਸੀਂ ਅੱਜ ਗੱਲਬਾਤ ਕਰਾਂਗੇ ਇੱਦਾਂ ਦਾ ਸਟੇਟਸ ਕਿੱਦਾਂ ਤਿਆਰ ਕਰਨਾ ਹੈ। ਤੇ ਵੀਡੀਓ ਨੂੰ ਪੂਰਾ ਦੇਖ ਲਿਓ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਤੇ ਆਹ ਵਾਲਾ ਇਫੈਕਟ ਜੋ ਵੀਡੀਓ ਤੇ ਆ ਰਿਹਾ ਹੈ, ਇਹਦੇ ਬਾਰੇ ਵੀ ਤੁਹਾਨੂੰ ਅਸੀਂ ਦੱਸਾਂਗੇ ਕਿੱਦਾਂ ਡਾਊਨਲੋਡ ਕਰਨਾ ਹੈ ਤੇ ਵੀਡੀਓ ਤੇ ਲਗਾਉਣਾ ਹੈ ਕਿੱਦਾਂ, ਠੀਕ ਹੈ। ਅੱਜ ਸਾਡੀ ਵੀਡੀਓ ਨੂੰ ਪੂਰਾ ਦੇਖ ਲਿਓ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਠੀਕ ਹੈ ਜੀ। ਤੁਹਾਨੂੰ ਇੱਕ ਹੋਰ ਗੱਲ ਦੱਸਣੀ ਹੈ, ਮੈਂ ਪਿਕਸ ਆਰਟ 'ਚ ਇਸ ਕਰਕੇ ਫੋਟੋ ਨੂੰ ਸਾਈਜ਼ ਕਰਦਾ ਕਿਉਂਕਿ ਤੁਹਾਨੂੰ ਪਤਾ ਲੱਗ ਜੇ ਕਿ ਜੇ ਤੁਹਾਡੀ ਫੋਟੋ ਛੋਟੀ ਵੱਡੀ ਹੋਵੇ ਤਾਂ ਉਹ ਕਿੱਦਾਂ ਕਰਨੀ ਹੈ ਅਸੀਂ ਤੁਹਾਨੂੰ ਦੱਸ ਦਾਂਗੇ, ਠੀਕ ਹੈ। ਸਭ ਤੋਂ ਪਹਿਲਾਂ ਤੁਸੀਂ ਆਪਣੀ ਪਿਕਸ ਆਰਟ ਔਨ ਕਰ ਲੈਣੀ ਹੈ। ਪਿਕਸ ਆਰਟ ਔਨ ਕਰਨ ਤੋਂ ਬਾਅਦ ਤੁਸੀਂ ਆਪਣੀ ਫੋਟੋ ਲੈ ਲੈਣੀ ਹੈ ਜਿੱਥੇ ਸਟੇਟਸ ਬਣਾਉਣਾ, ਠੀਕ ਹੈ। ਇਹਨੂੰ ਲੈਣ ਤੋਂ ਬਾਅਦ ਇਹ ਤਾਂ ਇੰਸਟਾਗ੍ਰਾਮ ਸਾਈਜ਼ ਹੈਗੀ ਹੈ। ਤੁਸੀਂ ਜੇ ਤੁਹਾਡੀ ਫੋਟੋ ਛੋਟੀ ਵੱਡੀ ਹੋਵੇ ਤਾਂ ਤੁਸੀਂ ਉਹਨੂੰ ਇੱਦਾਂ ਕਰਕੇ ਸੇਵ ਕਰ ਲੈਣਾ ਫੋਨ ਵਿੱਚ, ਠੀਕ ਹੈ। ਸੇਵ ਕਰ ਲਿਓ। ਸੇਵ ਕਰਨ ਤੋਂ ਬਾਅਦ ਤੁਸੀਂ ਆਪਣਾ ਕਾਈਨਮਾਸਟਰ ਓਪਨ ਕਰਕੇ 1.1 ਵਾਲਾ ਸਾਈਜ਼ ਲੈ ਲੈਣਾ। ਤੁਸੀਂ ਆਪਣੀ ਫੋਟੋ ਲੈ ਲੈਣੀ ਹੈ। ਫੋਟੋ ਲੈਣ ਤੋਂ ਬਾਅਦ ਉਹਦੀ ਟਾਈਮਿੰਗ ਤੁਸੀਂ ਵਧਾ ਦੇਣੀ ਹੈ, ਠੀਕ ਹੈ। ਟਾਈਮਿੰਗ ਵਧਾਉਣ ਤੋਂ ਬਾਅਦ ਤੁਸੀਂ ਇੱਥੇ ਕਲਿੱਕ ਕਰਨਾ ਜਿੱਥੇ ਮੈਂ ਕਰੂੰਗਾ, ਠੀਕ ਹੈ। ਪਹਿਲੇ ਨੰਬਰ ਵਾਲਾ ਆ ਰਿਹਾ ਨਾ, ਤੁਸੀਂ ਇਹਨੂੰ ਥੋੜ੍ਹਾ ਘਟਾ ਦੇਣਾ, 40 'ਤੇ ਕਰ ਦਿਓ, ਠੀਕ ਹੈ। 40 ਦੇ ਵਿੱਚ ਕਰ ਦਿਓ ਜਿੰਨੇ 'ਤੇ ਤੁਸੀਂ ਕਰਨਾ ਹੋਊਗਾ, ਠੀਕ ਹੈ। ਇਹਨੂੰ ਕਰਨ ਤੋਂ ਬਾਅਦ ਤੁਸੀਂ ਆਪਣੇ ਲੇਅਰ 'ਚ ਜਾਣਾ ਅਤੇ ਲੇਅਰ 'ਚ ਜਾਣ ਤੋਂ ਬਾਅਦ ਤੁਸੀਂ ਆਪਣਾ ਬਾਰਡਰ ਲੈ ਲੈਣਾ। ਇਹਦਾ ਲਿੰਕ ਵੀ ਤੁਹਾਨੂੰ ਮੈਂ ਵੀਡੀਓ ਥੱਲੇ ਦੇ ਦੂੰਗਾ। ਇਹ ਮੈਂ ਇੰਸਟਾਗ੍ਰਾਮ ਸਾਈਜ਼ ਕੀਤਾ ਹੈ। ਇਹਨੂੰ ਤੁਸੀਂ ਥੋੜ੍ਹਾ ਵੱਡਾ ਕਰ ਲਿਓ, ਇੱਦਾਂ ਤੁਹਾਡਾ ਇਹ ਸੈੱਟ ਹੋ ਜਾਊਗਾ, ਠੀਕ ਹੈ। ਜਿੱਦਾਂ ਤੁਸੀਂ ਸੈੱਟ ਕਰਨਾ ਹੋਊਗਾ ਕਰ ਲਿਓ ਆਪਣੇ ਹਿਸਾਬ ਨਾਲ। ਮੈਂ ਤਾਂ ਕਰਤਾ ਹੈ। ਅਤੇ ਇਹਦੀ ਟਾਈਮਿੰਗ ਵੀ ਤੁਸੀਂ ਵਧਾ ਦੇਣੀ ਹੈ, ਜਿੰਨੇ ਸੈਕਿੰਡ ਦੀ ਤੁਹਾਡੀ ਵੀਡੀਓ ਹੋਊਗੀ ਉਹਦੇ ਹਿਸਾਬ ਨਾਲ, ਠੀਕ ਹੈ। ਇੱਦਾਂ ਵਧਾਉਣ ਤੋਂ ਬਾਅਦ ਇੱਥੇ ਵੀ ਤੁਸੀਂ ਥੱਲੇ ਜਾਣਾ ਅਤੇ ਇਹ ਵਾਲਾ ਤਾਂ ਕਰ ਲੈਣਾ ਅਤੇ ਇਹਨੂੰ ਵੀ ਘਟਾ ਦੇਣਾ ਜਿੱਦਾਂ ਤੁਸੀਂ ਪਹਿਲਾਂ ਫੋਟੋ ਦਾ ਘਟਾਇਆ ਸੀ ਨਾ। ਇਹ ਤੁਸੀਂ ਜਿੰਨਾ ਮਰਜ਼ੀ ਘਟਾ ਦਿਓ ਆਪਣੇ। ਉਸ ਤੋਂ ਬਾਅਦ ਤੁਸੀਂ ਲੇਅਰ 'ਚ ਜਾ ਕੇ ਆਪਣਾ ਰੈੱਡ ਸਕਰੀਨ ਸਟੇਟਸ ਲੈ ਲੈਣਾ। ਰੈੱਡ ਸਕਰੀਨ ਸਟੇਟਸ ਲੈਣ ਤੋਂ ਬਾਅਦ ਤੁਸੀਂ ਇਹਦੀ ਕਰੋਮਾ ਕੀ ਔਨ ਕਰ ਦੇਣੀ। ਕਰੋਮਾ ਕੀ ਔਨ ਕਰਨ ਤੋਂ ਬਾਅਦ ਜਿਹੜਾ ਥੱਲੇ ਵਾਲਾ ਦੂਸਰੇ ਨੰਬਰ ਵਾਲਾ ਤੁਸੀਂ ਇਹਨੂੰ 0 'ਤੇ ਕਰਕੇ ਘਟਾ ਦੇਣਾ, ਠੀਕ ਹੈ। ਫਿਰ ਇੱਥੇ ਕਲਿੱਕ ਕਰਨਾ ਅਤੇ ਥੱਲੇ ਚੱਲ ਜਾਣਾ ਅਤੇ ਇੱਥੇ ਜਾ ਕੇ ਤੁਸੀਂ ਆਪਣਾ ਦੂਸਰੇ ਨੰਬਰ ਵਾਲਾ ਥੋੜ੍ਹਾ ਜਿਹਾ ਵਧਾ ਦੇਣਾ, ਠੀਕ ਹੈ। ਇਹਨੂੰ ਫਿਰ ਤੁਸੀਂ ਉਨੇ ਸੈਕਿੰਡ ਦੀ ਕਰ ਦਿਓ ਜਿੰਨੀ ਫੋਟੋ ਤੁਹਾਡੀ ਵਧਾ ਦਿਓ। ਫੋਟੋ ਵਧਾਉਣ ਤੋਂ ਬਾਅਦ ਤੁਸੀਂ ਆਪਣਾ ਜਿਹੜਾ ਬੋਰਡਰ ਹੈਗਾ ਇਹਨੂੰ ਵੀ ਪਿੱਛੇ ਤੱਕ ਲੈ ਜਾਣਾ ਜਿੰਨੇ ਸੈਕਿੰਡ ਦੀ ਤੁਹਾਡੀ ਵੀਡੀਓ ਹੋਊਗੀ, ਠੀਕ ਹੈ। ਇਹਨੂੰ ਇੱਦਾਂ ਸੈੱਟ ਕਰ ਦਿਓ। ਇੱਦਾਂ ਸੈੱਟ ਕਰਨ ਤੋਂ ਬਾਅਦ ਤੁਸੀਂ ਫਿਰ ਵੀਡੀਓ ਦੇ ਸ਼ੁਰੂ 'ਚ ਜਾਣਾ ਅਤੇ ਇਹਨੂੰ ਜਿੱਥੇ ਤੁਸੀਂ ਸੈੱਟ ਕਰਨਾ ਕਰ ਲਓ ਆਪਣੇ ਹਿਸਾਬ ਨਾਲ ਰੈੱਡ ਸਕਰੀਨ ਨੂੰ, ਜਿੱਥੇ ਕਿ ਤੁਸੀਂ ਕਰਨਾ ਹੋਊਗਾ। ਮੈਂ ਇੱਥੇ ਕੁ ਕਰ ਦਿੰਦਾ, ਇਹ ਥੋੜ੍ਹਾ ਇੱਧਰ ਨੂੰ ਕਰਨਾ, ਠੀਕ ਹੈ। ਫਿਰ ਤੁਸੀਂ ਆਪਣੀ ਵੀਡੀਓ ਥੋੜ੍ਹੀ ਜਿਹੀ ਚਲਾ ਕੇ ਦੇਖ ਲੈਣੀ ਹੈ ਕਿ ਸਹੀ ਤਰ੍ਹਾਂ ਚੱਲ ਰਹੀ ਹੈ ਨਾ। ਉਸ ਤੋਂ ਬਾਅਦ ਤੁਸੀਂ ਲੇਅਰ 'ਤੇ ਜਾਣਾ ਅਤੇ ਇੱਥੋਂ ਤੁਸੀਂ ਸਟਾਰ ਵਾਲੇ 'ਤੇ ਕਰਨਾ ਕਿਉਂਕਿ ਤੁਸੀਂ ਆਪਣੇ ਵੀ ਇਹ ਸੇਵ ਕਰ ਲਿਓ ਅਤੇ ਆਪਣਾ ਲੋਗੋ ਲੈ ਲੈਣਾ ਤੁਸੀਂ। ਲੋਗੋ ਲੈਣ ਤੋਂ ਬਾਅਦ ਪੂਰੇ ਟਾਈਮਿੰਗ ਕਰ ਦੇਣੀ ਹੈ ਜਿੰਨੇ ਸੈਕਿੰਡ ਦੀ ਤੁਹਾਡੀ ਹੋਊਗੀ। ਇਹਨੂੰ ਤੁਸੀਂ ਥੋੜ੍ਹਾ ਛੋਟਾ ਕਰਕੇ ਇੱਕ ਸਾਈਡ 'ਤੇ ਲਗਾ ਦਿਓ ਜਿੱਦਾਂ ਤੁਸੀਂ ਲਗਾਉਣਾ। ਇਹ ਇੱਥੇ ਕੁ ਲਗਾ ਦਿੰਦੇ ਹਾਂ, ਠੀਕ ਲੱਗੂਗਾ, ਠੀਕ ਹੈ ਜੀ। ਉਸ ਤੋਂ ਬਾਅਦ ਤੁਸੀਂ ਆਪਣੇ ਲੇਅਰ 'ਤੇ ਫਿਰ ਜਾਣਾ ਅਤੇ ਆਪਣਾ ਇਫੈਕਟ ਲੈ ਲੈਣਾ। ਇਹ ਇਫੈਕਟ ਦਾ ਲਿੰਕ ਤੁਹਾਨੂੰ ਮੈਂ ਵੀਡੀਓ ਥੱਲੇ ਦੇ ਦੂੰਗਾ, ਠੀਕ ਹੈ। ਇਹ ਤੁਸੀਂ ਇਫੈਕਟ ਲੈਣ ਤੋਂ ਬਾਅਦ ਥੋੜ੍ਹਾ ਜਿਹਾ ਛੋਟਾ ਕਰਕੇ ਇੱਥੇ ਸੈੱਟ ਕਰਨ ਤੋਂ ਬਾਅਦ ਤੁਸੀਂ ਥੱਲੇ ਜਾਣਾ ਅਤੇ ਇੱਥੋਂ ਕਰਕੇ ਆਹ ਵਾਲਾ ਕਰ ਦੇਣਾ, ਠੀਕ ਹੈ। ਜਿਹੜਾ ਮੈਂ ਕੀਤਾ ਸੀ ਤੁਸੀਂ ਇਹ ਵੀ ਕਰ ਦਿਓ। ਇਸ ਤੋਂ ਬਾਅਦ ਜਿੱਥੇ ਉੱਪਰ 3 ਡੋਟ ਆ ਰਿਹਾ ਇੱਥੇ ਕਲਿੱਕ ਕਰਕੇ ਤੁਸੀਂ ਆਹ ਜਿਹੜਾ ਸੈਂਡ ਟੂ ਬੈਕ ਆ ਰਿਹਾ ਇੱਥੇ ਕਰ ਦੇਣਾ। ਇਹਦੇ ਨਾਲ ਤੁਹਾਡਾ ਇਫੈਕਟ ਵੀਡੀਓ ਦੇ ਪਿੱਛੇ ਚੱਲ ਜਾਏਗਾ, ਠੀਕ ਹੈ। ਇਹਨੂੰ ਵੀਡੀਓ ਨੂੰ ਫਿਰ ਤੁਸੀਂ ਦੇਖ ਲੈਣਾ ਕਿ ਸਹੀ ਤਰ੍ਹਾਂ ਬਣ ਚੁੱਕੀ ਹੈ, ਸਹੀ ਤਰ੍ਹਾਂ ਤਿਆਰ ਹੋ ਚੁੱਕੀ ਹੈ ਵੀਡੀਓ ਸਾਡੀ। ਫਿਰ ਤੁਸੀਂ ਵੀਡੀਓ ਦੇ ਉਤਲੇ ਪਾਸੇ ਓਕੇ ਕਰਕੇ ਜਿਹੜਾ ਤੁਹਾਨੂੰ ਸਾਈਜ਼ ਤੁਹਾਡੇ ਫੋਨ 'ਚ ਚੱਲਦਾ ਉਹ 'ਤੇ ਤੁਸੀਂ ਸੇਵ ਕਰ ਲੈਣੀ ਇਹਨੂੰ, ਠੀਕ ਹੈ। ਅਸੀਂ ਸੇਵ ਕਰ ਲਈ ਹੈ ਵੀਡੀਓ। ਉਸ ਤੋਂ ਬਾਅਦ ਤੁਸੀਂ ਇੱਕ ਚੀਜ਼ ਕਰਨੀ ਹੈ ਅਤੇ ਕਰੋਪ ਐਪ ਔਨ ਕਰਨੀ ਹੈ ਕਿਉਂਕਿ ਇਹ ਸਾਈਜ਼ ਤੁਸੀਂ ਵੱਡੇ ਵਾਲਾ ਬਣਾਇਆ ਸੀ, ਇਹਨੂੰ ਸਾਈਜ਼ ਨੂੰ ਕੱਟਣਾ ਪੈਣਾ, ਠੀਕ ਹੈ। ਉਹਦੇ ਵਾਸਤੇ ਤੁਸੀਂ ਜਦੋਂ ਕਰੋਪ ਐਪ ਔਨ ਕਰੋਗੇ ਤਾਂ ਪਹਿਲੇ 'ਤੇ ਕਲਿੱਕ ਕਰਨਾ ਅਤੇ ਇੱਥੋਂ ਆਪਣੀ ਵੀਡੀਓ ਲੈ ਲੈਣੀ ਹੈ ਜਿਹੜੀ ਤੁਸੀਂ ਤਿਆਰ ਕੀਤੀ ਹੋਊਗੀ। ਇੱਥੋਂ ਇਹ ਇੰਸਟਾਗ੍ਰਾਮ ਸਾਈਜ਼ ਹੈਗੀ ਮੇਰੇ 'ਤੇ, ਤੁਸੀਂ ਵੀ ਇੱਦਾਂ ਹੀ ਕਰ ਲਿਓ ਅਤੇ ਫਿਰ ਤੁਸੀਂ ਆਪਣੀ ਵੀਡੀਓ ਸੇਵ ਕਰ ਲਿਓ। ਅੱਜ ਦੀ ਵੀਡੀਓ ਕਿੱਦਾਂ ਲੱਗੀ ਲਾਈਕ ਕਰਕੇ ਜ਼ਰੂਰ ਦੱਸਿਓ ਅਤੇ ਕਮੈਂਟ ਕਰਕੇ ਵੀ ਦੱਸਿਓ ਅਤੇ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰ ਦਿਓ ਲੋਕਾਂ ਤੱਕ।